बिजन पंजाब टीवी देख रहे सारे दर्शकों का प्रोग्राम चर्चा मुद्दा भी स्वागत है जी। पंजाब के मुख्यमंत्री कैप्टन अमरिंदर सिंह करोना लैके नवे दिशा निर्देश जो जारी करते हैं उन्होंने कहते हैं कि विहां के हूँ 30 कु व्यक्ति इकट्ठे हो सकेंगे, शाम को मास्क जो भी निकलो घर चो मास्क जरूर पाओ, शाम को घट निकलो, शनि एतवार की पाबंदियों पर भी नज़रसानी होंगी है। तो जो ये दिशा निर्देश जारी होंगे ने कि जेकर लोड़ पई तो पुलिस तुरंत FIR भी कर सकती है, ये की मायने ने कि ये लोगों सुचेत करने वाली ताकत है या पुलिस को ताकत देने वाली गल है। सो इस दे नाल नाल जिहड़ा उन्होंने ये कहा कि 5 व्यक्ति भी इकट्ठे नहीं हो सकते, समाजिक संगठन धार्मिक संगठन कोई जथेबंदियां कोई रोस प्रदर्शन मेमोरेंडम तक नहीं ना देन निकलन कि लोगों की आवाज़ को दबाने की जिहड़ी केंद्र की नीति से चर्चा चलती है उस सुर दे विच अमरिंदर ने भी सुर मिलाई है। तो पंजाब दियां किसान जथेबंदियां जिहड़ियां सड़कों से निकलने तैयार बैठिया जिन्ह ने तय किया कि असी सारे ट्रैक्टर लिया के सड़कों पर खड़े कर देने पेट्रोल डीजल के 3 आर्डीनेंस वाले मसलों पर, कि अमरिंदर सिंह केंद्र सरकार दे या भारतीय जनता पार्टी के आगुआ के इशारे से सारा कुछ कर रहे हैं जो पंजाब दे विच लग रहा है कि इस विरोध के इस रोस के मेरी सरकार की भी पुनछाण होनी आ, मेरी सरकार के कामों भी छानिया जाना, कि वो सारे मसले उन्होंने ध्यान च रखते हैं उन्होंने अजिहे फैसले करने शुरू किए हैं। ये सारे मामले विचार मंगते हैं, चर्चा मंगते हैं, तो चर्चा करने लिए माहर मेहमान साढ़े सीनियर पत्रकार इंद्रप्रीत भाजी साढ़े नाल ने। इंद्रप्रीत सिंह जी स्वागत है तुहाडा। थैंक यू जी। भाजी 5 व्यक्ति भी इकट्ठे नहीं हो सकते, मेमोरेंडम देन जाने की बजाय कहिंदे ऑनलाइन ही भेज दो, जे जाना ही है तो 2 जने ही जाओ, कितने इकट्ठे होंगे तो पुलिस कहिंदे FIR भी कर सकदी आ। हुण इह सारा कुछ की किसान जथेबंदियां जिहड़ियां सड़कां ते आके ट्रैक्टर खड़े करके 3 आर्डीनेंस के खिलाफ जां फिर पेट्रोल डीजल के खिलाफ प्रदर्शन करने लई तैयार बैठियां, उन्हां दी धार खुंडी करन दी कोशिश नहीं? उह मैनूं नहीं लगदा कि कोई मतलब ये जिहड़ा भी कल्ला यही सोचा होना भी यार किसान संगठन आ रहे ने, क्योंकि जिस परपज़ लई उह आ रहे ने उह तां खुद ही मतलब उसते तो खुद ही कैप्टन साहब भी राजी ने ना, मतलब ऑर्डिनेंस ने अब तक चिट्ठी तो लिखी नहीं ना, ऑर्डिनेंस ਦਾ ਜਿਹੜਾ ਕਿੰਨੇ ਦਿਨ ਹੋ ਗਏ ਕਹਿ ਨੂੰ ਕਿਵੇਂ ਮੁੱਖ ਮੰਤਰੀ ਅਮਰਿੰਦਰ ਉਹਨੂੰ ਆਰਡੀਨੈਂਸ ਦਾ ਜੋ ਵਿਰੋਧ ਹੈਗਾ ਮਤਲਬ ਉਹ ਸਰਕਾਰ ਉਹਦੇ ਵਿਰੋਧ ਤਾਂ ਹੈ ਹੀ ਹੈ, ਇਹ ਤਾਂ ਕੋਈ ਨਹੀਂ। ਉਹਨਾਂ ਨੇ ਕਿਸਾਨ ਸੰਗਠਨਾਂ ਨਾਲ ਵੀ ਗੱਲ ਕੀਤੀ ਹੈ, ਆਪਣੇ ਆਲ ਪਾਰਟੀ ਮੀਟਿੰਗ 'ਚ ਵੀ ਗੱਲ ਕੀਤੀ ਹੈ, ਸਾਰੇ ਕਿਤੇ ਕਿਤੇ ਤਾਂ ਉੱਥੇ ਤੱਕ ਤਾਂ ਉਹਨਾਂ ਦਾ ਹੈ ਮਤਲਬ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਵੀ ਇਸ ਕਰਕੇ ਹੀ ਆਹ ਚੀਜ਼ਾਂ ਲੱਗੂਗੀ, ਨਹੀਂ ਮੈਨੂੰ ਇਹ ਨਹੀਂ ਲੱਗਦਾ ਵੀ ਇਸ ਕਰਕੇ ਹੀ ਹੋਊਗਾ। हाँ ये है कि मैनू ये लग रहा है भी जिहड़ा एक हुंदा ना डिसीजन किसी चीज़ नू लैके स्पष्ट डिसीजन होना हुंदा, स्पष्ट हाँ। असल च असीं हजे तक करोना नू लैके उस पासे वल नू नहीं चल पाए कि स्पष्टता नहीं है हाँ, करना की करना की है, मतलब असीं करोना नू करोना मनना है नहीं मनना, कि नहीं मनना किन्ना क मनना हाँ, किन्ना क नहीं। असल च जदों तां मतलब ये हुंदा है भी यार जे बंदे नू करोना हो गया ठीक है उन्होंने इन्ने दिन क्वारंटाइन च रखना पैंदा ठीक हो जाता, तो फिर कोई लगता भी यार कोई एड्डी गल नहीं हैगी यार सारे काम कार करन दो, तो अगर काम कार नहीं करन दोगे तो तुहाडी आर्थिकता भी तब तबाह हो रही है ना। बिल्कुल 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 पता नहीं करोना नाल तां बंदे उन्ने मरने हैं कि नहीं मरने, लेकिन जिहड़ा तुसीं ये दूसरे पासे नूं तुर पैंदे हो बंद करो हाँ रोटी पानी रोजी सब ये खोल उहदे नाल मैनूं लगदा कि नुकसान ज़्यादा हो जाता, तो इस करके कभी तो वह इस पासे नूं तुर पैंदे कभी वह इस पासे नूं तुर पैंदे भी नहीं केस बहुत बढ़ गया जी फटाफट ये करो वह करो। अज मैं हुण इन्होंने करता भी विआह दे विच पहला 50 सी हुण 30 करते, फिर होटल रेस्टोरेंटां दे विच मतलब कहता कि 50% ऑक्यूपेंसी होनी चाहिए इस तों वध नहीं होनी चाहिए, फिर ये जिहड़ा कहा भी 5 तों वध मतलब किते नहीं जा सकते, बई जे तुसीं 5 उत्थे कह रहे हो तो फिर बसां ते भी कर देंदे, बसां दे तुसीं सारे बिठा लोगे, तुसीं कह रहे हो कि 52 दी 52 सीटां बिठा सकदे हो उत्थे करोना नहीं फैलूगा। तो मतलब मैं जिहड़ी गल कर रहा भी स्पष्टता नहीं है, नहीं है भी करना की है। ए नो डाउट कि किते ना किते सरकार दी उस चीज़ दा हुंदा तां है ही है भी यार जिहड़े इस नाल चलो आ भी ठल जी पै जाऊगी भी किते टीचर धरने दे जा रहीयां ने किते डॉक्टर लगे पे ने किटा नहीं मिल रही, किसे हुण किसान कहणगे देखो किसान जे कहणगे भी डीजल दी कीमतां वधदा तां उथे इह इहनां दा भी जिक्र आऊगा, बैठ तां इहनां ने वधाया भी बैठ तां तुसीं भी वधाया जी, ते इस तरह दी बहुत सारियां चीज़ां ने। पर मैनूं इह लग रहा भी जिहड़ा मतलब जिहड़ा इह 20 तरीक वाला उह है प्रदर्शन है उह सोशल डिस्टेंसिंग वाला होऊगा, उह दूजा नहीं हो सकदा क्योंकि सारयां ने कहा भी असीं अपने ट्रैक्टर लैके आवांगे, ट्रैक्टर एक ट्रैक्टर तो दूसरे ट्रैक्टर अपने आप दो गज तो अपने अपनी दूरी वो होनी हो ही जाती है, उन्होंने सड़कों के किनारे खड़े करने हैं
एक संकेतक विरोध है ना। सो मैं लगता भी एक अच्छा दूजी ये है भी सब नूं अपनी जान का फिक्र तो है ही है ना, मतलब ऐ तो है नहीं गा कि मैं इस करके उस प्रदर्शन च जा रहा कि मैं सरकार का विरोध करना। मैनू ये भी तो पता है कि यार जे मैं विरोध करूँगा और मैं जड़े एस ओ पीज है इन्हों का पालन नहीं करूँगा तो करोना फिर भी आ सकता है। और किसान संगठन जो तुम देखो, सो मैनू जो लगता है भी किसान संगठन तो हूँ तकरीबन सारे बुढ़े हो चुके हैं, हूँ जवान खून तो उन्होंने नहीं है। अच्छा ये तुम देख लियो, मतलब तुम हम जो परसों जो 20 तारीख में यह होगा मैक्सीम तुम जो 70-80% बंदे हो बुजुर्ग ही मिलेंगे, बुजुर्ग बहुत बुजुर्ग तक भी तुम मिलेंगे। और करोना का जेकर खतरा है तो बुजुर्गों ही ज्यादा सब तो ज्यादा है, जवानों तो इन्ना है नहीं। सो किसानों इस गल की तो फिक्र है ही है, पर इसके बावजूद जरा आ रहे हैं तो उन्होंने लग रहा है भी एक वो जो चीज़ा हो रही ने वो करोना तो भी ज़्यादा खतरनाक ने जी। चाहे तो उन्होंने ऑर्डिनेंस तुम लिया के मंडी सिस्टम, जिस मंडी चुना आप इतने बिल्कुल बिल्कुल मंडी सिस्टम तबाह हो जानी है। ठीक है, देखो आई मंडी मैनू लगता है कि इस करोड़ों रुपया इन्वेस्ट किया सरकार ने, बिल्कुल बिल्कुल तुम इस सारे स्ट्रक्चर बर्बाद करने तुले पे हो। सो फिर इन्ना तो पैसा लाने की लोड़ ही की सी जे तुम इस पासे नहीं तुरना है। मैं दर्शकों नूं दस दिया कि मीह दे मौसम करके असीं पहला भी जिवें आपां गल कीती सी कि आपां जदों बाहर खुले च कुदरत दे माहौल च करदे आ तां हुण मीह पै रिहा सी मंडी दे चंडीगढ़ च जिहड़ी किसान मंडी आ उहदे शैड थल्ले बैठ के प्रोग्राम तुहाडे लई लै के हाजिर रहिंदे आ। तां इंद्रप्रीत तुरी उस गल वल इशारा कर रहे ने कि करोड़ां दा ढांचा जिहड़ा मंडियां दा खड़ा है वो सरकारी मंडी नूं खत्म करन दे नाल किसान नूं तबाह करन वाले पासे। जी इंद्रप्रीत जी, मैनूं इह लग रिहा भी असीं जिहड़ा मंडी सिस्टम करके ही इन्ना वधिया ढांचा असी पूरे पंजाब च पूरे हरियाणा दे विच डिवेलप कर पाए हाँ कि किसान नूं अपनी फसल लेके आण के बेचण लई कोई दिक्कत ना दिक्कत ना आवे। तुसीं देखो हुण आही तुसीं मंडी देख लो या इस इह तां बहुत छोटी मंडी है, अपने पंजाब दीआं मंडीआं तुसीं देखो पंजाब मंडी तां बहुत वड्डीआं वड्डीआं मंडीआं ने। ਇਹ ਇਸ ਕਰਕੇ ਵੀ ਛੋਟੀ ਹੈ ਕਿਉਂਕਿ ਚੰਡੀਗੜ੍ਹ ਕੋਲ ਹੁਣ ਜ਼ਿਆਦਾ ਰਕਬਾ ਬਹੁਤ ਰਕਬਾ ਹੈ ਹੀ ਨਹੀਂ। ਸੋ ਠੀਕ ਹੈ, ਜਿੰਨਾ ਕੁ ਉਹਨਾਂ ਕੋਲ ਹੈ ਉਹਨਾਂ ਕੋਲ ਉਹਨਾਂ ਨੇ ਸਿਸਟਮ ਦਾ ਬਣਾ ਲਿਆ। ਪਰ ਮੈਂ ਇਹ ਕਹਿ ਰਿਹਾ ਵੀ ਜਿੱਥੇ ਵੱਡਾ ਸਿਸਟਮ ਹੈਗਾ, ਮੈਂ ਜਿੱਥੇ ਮਤਲਬ ਕਰੋੜ ਕਰੋੜ ਸਵਾ ਸਵਾ ਕਰੋੜ ਮਤਲਬ ਜਿਹੜਾ ਟਨ ਅਨਾਜ ਹਰ 6 ਮਹੀਨੇ ਬਾਅਦ ਆ ਜਾਂਦਾ ਹੈ, ਉੱਥੇ ਮਤਲਬ ਉਹ ਸਿਸਟਮ ਨੂੰ ਬਣਾਉਣ ਦੇ ਵਿੱਚ ਬਹੁਤ ਸਾਲ ਲੱਗਿਆ ਹੁਣ ਤੁਸੀਂ ਟੇਕ। ਔਰ ਤੁਸੀਂ ਤਾਂ ਕਹਿ ਰਹੇ ਹੋ ਵੀ ਅਸੀਂ ਤਾਂ ਇਦਾਂ ਖਤਮ ਕਰ ਦੇਣਾ, ਨਹੀਂ ਹਰਿਆਣਾ ਨੇ ਸ਼ੁਰੂਆਤ ਕਰਤੀ। ਹਾਂ ਬਿਲਕੁਲ, ਹਰਿਆਣਾ ਨੇ ਸ਼ੁਰੂਆਤ ਕਰਤੀ ਜਿਹੜਾ ਖਤਸਾ ਆਪਾਂ ਪ੍ਰਗਟਾਉਂਦੇ ਰਹੇ ਹਾਂ ਹਰਿਆਣਾ ਸ਼ੁਰੂ ਹੋ ਗਿਆ, ਕਿਉਂਕਿ ਉੱਥੇ ਦੇਖੋ ਜਿਹੜੀ ਸਰਕਾਰ ਹੈ ਨਾ ਉਹ ਬੀਜੇਪੀ ਦੀ ਹੈ, ਉੱਥੋਂ ਬੀਜੇਪੀ ਤੋਂ ਹੀ ਡਾਇਰੈਕਸ਼ਨਸ ਆਈਆਂ ਨੇ। ਇਹ ਹੁਣ ਬੜੀ ਵੱਡੀ ਇਹ ਵੀ ਗੱਲ ਹੋ ਰਹੀ ਹੈ ਵੀ ਕਿਤੇ ਤੁਸੀਂ ਕਹੀ ਜਾ ਰਹੇ ਹੋ ਵੀ ਇਹਨੂੰ ਇਹ ਹਜੇ ਸਿਰਫ ਆਰਡੀਨੈਂਸ ਹੈ, ਪਾਰਲੀਮੈਂਟ ਦੇ ਵਿੱਚ ਅਸੀਂ ਇਹਨੂੰ ਲਿਆਵਾਂਗੇ ਬਹਿਸ ਕਰਾਂਗੇ ਫਿਰ ਪਾਸ ਹੋਊਗਾ। ਪਰ ਦੂਜੇ ਪਾਸੇ ਤੁਸੀਂ ਚੰਡੀਗੜ੍ਹ ਵਰਗੇ ਜਾਂ ਜਿੱਥੇ ਤੁਹਾਡੀਆਂ ਆਪਣੀਆਂ ਸਟੇਟਾਂ ਨੇ ਉੱਥੇ ਉਹਨਾਂ ਨੂੰ ਕਹਿਤਾ ਵੀ ਇਹਨੂੰ ਲਾਗੂ ਕਰੋ ਇਟ ਮੀਨਸ ਤੁਹਾਡਾ ਕਲੀਅਰ ਹੈ ਹਾਂ ਬਿਜਲੀ ਵਾਲਾ ਚੰਡੀਗੜ੍ਹ ਦੇ ਵਿੱਚ ਆ ਗਿਆ ਕਿ ਦਸੰਬਰ ਤੱਕ 2021 ਜਨਵਰੀ ਤੱਕ ਲਾਗੂ ਕਰੋ ਪ੍ਰਾਈਵੇਟ। ਮੈਂ ਇਹੀ ਗੱਲ ਕਰ ਰਿਹਾ ਵੀ ਜਿੱਥੇ ਤੁਸੀਂ ਇਸ ਸਿਸਟਮ ਨੂੰ ਲਾਗੂ ਕਰਨ 'ਚ ਤੁਹਾਨੂੰ ਈਜ਼ੀ ਲੱਗਦਾ ਵੀ ਜਿੱਥੇ ਤੁਹਾਡੀ ਸਰਕਾਰਾਂ ਨੇ ਉੱਥੇ ਤੁਸੀਂ ਫਟਾਫਟ ਕਰ ਰਹੇ ਹੋ, ਚਾਹੇ ਉਹ ਅਜੇ ਕਾਨੂੰਨ ਬਣੇ ਹੈ ਨਹੀਂ ਬਣੇ ਉਹਦੇ ਬਾਵਜੂਦ ਬਿਲਕੁਲ ਬਿਲਕੁਲ ਕਿਸਾਨ ਵੀ ਜਿਹੜਾ ਇਹ 20 ਜੁਲਾਈ ਨੂੰ ਉੱਥੇ ਜਾਣੇ ਨੇ ਉਹ ਇਸੇ ਉਹਦੇ ਵਿੱਚ ਜਾਣੇ ਹੈ। ਪਰਸੋਂ ਵੀ ਮੇਰੀ ਰਾਜੇਵਾਲ ਸਾਹਿਬ ਨਾਲ ਗੱਲ ਹੋਈ ਸੀ, ਕੱਲ੍ਹ ਵੀ ਹੋਈ ਸੀ, ਤਾਂ ਉਹਨਾਂ ਨੇ ਕੱਲ੍ਹ ਵੀ ਕਿਹਾ ਕਿ ਸਾਨੂੰ ਵੀ ਪਤਾ ਵੀ ਕਰੋਨਾ ਦਾ ਖਤਰਾ ਹੈ ਬਿਲਕੁਲ, ਪਰ ਇਹ ਤਾਂ ਉਸ ਤੋਂ ਵੱਡਾ ਖਤਰਾ ਹੈ, ਉਸ ਤੋਂ ਵੱਡਾ ਖਤਰਾ ਹਾਂ, ਇਹ ਤਾਂ ਸਾਡਾ ਸਾਰਾ ਕੁਝ ਹੀ ਤਬਾਹ ਕਰ ਦੂਗਾ, ਫਿਰ ਤਾਂ ਕਰੋਨਾ ਸਾਨੂੰ ਹੋਏ ਨਾ ਹੋਏ ਅਸੀਂ ਖਤਮ ਹੀ ਹੋਏ। ਸੋ ਮੈਨੂੰ ਇਹ ਲੱਗ ਰਿਹਾ ਵੀ ਜੇਕਰ ਉਹਨਾਂ ਨੇ ਕਰੋਨਾ ਦੇ ਮਤਲਬ ਜਿਹੜੇ ਖਤਰੇ ਨੂੰ ਭਾਂਪ ਕੇ ਫਿਰ ਵੀ ਇਹ ਤੈਅ ਕੀਤਾ ਕਿ ਨਹੀਂ ਅਸੀਂ ਜਾਵਾਂਗੇ, ਤਾਂ ਉਹਨਾਂ ਨੂੰ ਲੱਗ ਰਿਹਾ ਕਿ ਇਹ ਖਤਰਾ ਉਸ ਤੋਂ ਕਿਤੇ ਜ਼ਿਆਦਾ ਹੈ ਜ਼ਿਆਦਾ। ਔਰ ਦੂਜਾ ਉਹਨਾਂ ਨੇ ਕਿਹਾ ਵੀ ਦੇਖੋ ਜੋ ਗਵਰਨਮੈਂਟ ਨੇ ਐਸ ਓ ਪੀ ਜਾਰੀ ਕੀਤਾ ਹੋਇਆ ਵੀ ਜੇ ਬਾਹਰ ਜਾਣਾ ਤਾਂ ਤੁਹਾਡੇ ਮੂੰਹ 'ਤੇ ਮਾਸਕ ਹੋਣਾ ਚਾਹੀਦਾ, ਤੁਹਾਡੇ ਕੋਲ ਸੈਨੇਟਾਈਜ਼ ਹੋਣੇ ਚਾਹੀਦੇ ਨੇ, ਤੁਸੀਂ ਮਤਲਬ ਹੱਥ ਕਿਤੇ ਲਗਾਓ ਉਹਨੂੰ ਸੈਨੇਟਾਈਜ਼ ਕਰ ਲਓ, ਸਾਬਣ ਨਾਲ ਹੱਥ ਚੰਗੀ ਤਰ੍ਹਾਂ ਧੋ ਲਓ। ਤਾਂ ਉਹ ਕਹਿੰਦੇ ਉਹ ਤਾਂ ਅਸੀਂ ਆਪਣੇ ਆਪ ਹੀ ਵਰਤਾਂਗੇ ਉੱਥੇ, ਸਾਨੂੰ ਵੀ ਪਤਾ ਨਾ ਆਪਾਂ ਪਿਛਲੀ ਕਣਕ ਦੇਖੀ ਹੈ ਪੰਜਾਬ 'ਚ ਮੰਡੀ ਦੀ ਕਣਕ ਆਈ ਹੈ, ਇਹ ਵੀ ਉਹਨਾਂ ਨੇ ਕੇਸ ਆਇਆ ਕੋਈ ਦੱਸੋ ਵੀ ਇਹ ਵੀ ਉਹਨਾਂ ਨੇ ਉਦਾਹਰਣ ਦਿੱਤੀ ਸੀ ਕਿ ਜੀ ਅਸੀਂ ਹੁਣ 1.25 ਕਰੋੜ ਟਨ ਅਨਾਜ ਮੰਡੀਆਂ 'ਚ ਲੈ ਕੇ ਆਏ ਹਾਂ, ਕਦੇ ਜਦੋਂ ਉਦੋਂ ਤਾਂ ਸਭ ਕੁਝ ਠੀਕ ਸੀ, ਤੁਸੀਂ ਸਾਰਾ ਕੁਝ ਕਹਿ ਰਹੇ ਸੀ ਵੀ ਇੰਨੇ ਬੰਦੇ ਆਉਣੇ ਚਾਹੀਦੇ ਇੰਨੇ ਬਣੇ, ਅਤੇ ਹੁਣ ਵੀ ਤਾਂ ਇੰਨੇ ਕੀ ਆਉਣਗੇ, ਉਹਦੇ ਨਾਲ ਵੀ ਘੱਟੇ ਆਉਣਗੇ, ਉਹਦੇ ਨਾਲ ਘੱਟ ਹੀ ਆਉਣਗੇ, ਪਹਿਲਾਂ ਨਾ ਉੱਧਰ ਜ਼ਿਆਦਾ ਨਹੀਂ ਹੁੰਦੇ। ਸੋ ਮੈਂ ਇਸੇ ਮਸਲੇ ਦੇ ਅੰਦਰ ਵੀ ਜਾਣਨਾ ਚਾਹੁੰਦਾ ਕਿ ਜਦੋਂ ਇਹ ਕੋਈ ਉਦਾਹਰਣ ਹੀ ਸਾਹਮਣੇ ਨਹੀਂ ਆਈ, ਇਹ ਕੋਈ ਤੱਥ ਹੀ ਸਾਹਮਣੇ ਨਹੀਂ ਆਇਆ ਕਿ ਇੱਦਾਂ ਕਿਸੇ ਇਕੱਠੇ ਹੋਣ ਕਰਕੇ ਕਿਸੇ ਇਕੱਠ ਕਰਕੇ ਕਿਤੇ ਕਰੋਨਾ ਫੈਲਿਆ ਹੋਵੇ, ਅਤੇ ਉਹਦੇ ਬਾਵਜੂਦ ਫਿਰ ਸਰਕਾਰ ਇਹੋ ਜਿਹੇ ਫੈਸਲੇ ਕਿਵੇਂ ਲਈ ਜਾਂਦੀ ਹੈ?
कि कितने जदों पंजाब दी मंडियां वाला मसला आपां देख लिया, आ स्टूडेंटां दे बेरोजगारां दे धरने प्रदर्शन आपां देख ले, पुलिस उन्हां नूं चक के लैके जांदी है, कते इदां नहीं आया कि वह सारा ही मतलब पूरे दल आ जां पूरा ग्रुप ही कोई सामने आ गया हो, जदों इहो जिहे करो उन्हां दी घटना सामने नहीं आई, उहदे बावजूद भी तुसीं इह हदायतां ला रहे हो, ता ही मैं कह रहा कि किसी जो साजिश तो नहीं लग रही कि अपने खिलाफ विरोध रोकने लिए? नहीं, साजिश तो मैं नहीं लग रही, पर मैं ये लग रहा है कि जी मैं तुम पहला गल की भी सरकार दे उसे विच ना कोई स्पष्टता नहीं है, नहीं मतलब एक तो फैसले क्योंकि स्टेटा ने अपने हिसाब न ले लेने, वो गाइडलाइन उड़ीकते रहेंगे कि गवर्नमेंट ऑफ इंडिया की गाइडलाइन आएंगे फिर असं आह करा, हूँ जो मैं तुम्हें एक वही उदाहरण दिना, करोना हवा के भी रहा है, ये WHO ने जो कहा हूँ तो उस तो बाद ये तय हो गया कि नवीं गाइडलाइनस तुहानू करनी पैणगियां, यानी कि मतलब तुहानू AC पूरी तरह बंद करने पैणगे या जिते AC लग्या वो दीवार वो दरवाजे खिड़कियां भी खोलनी पैणगियां ताकि हवा क्रॉस करदी रहे। सो जदों इस अच्छा मैं जदों ये पता किया कि हाँ उस अकॉर्डिंग डायरेक्शन चेंज हो गई तो पता लग्या भी नहीं हजे तक कोई डायरेक्शन चेंज नहीं हुई भी क्यों नहीं चेंज हुई, वो कहिंदे जी असीं तां हजे गवर्नमेंट ऑफ इंडिया की गाइडलाइनस देख रहे हैं, उन्होंने हदायत नहीं है, गवर्नमेंट ऑफ इंडिया दे उस से पता किया भी भाई तुम क्यों नहीं जारी, कहते वो कहते ICMR ने हजे तक कोई डायरेक्शन नहीं दी। सो मैं तुम्हें उही कह रहा भी हजे तक ना कोई स्पष्टता ही नज़र नहीं आती, कभी कोई फैसला आ जाता है, कभी कोई फैसला आ जाता है, कभी कोई फैसला, रोज रोज बदल जाता है, रोज बदल जाता, रोज ही अज फैलता अज नहीं फैलता, अज कितों जुड़, मतलब हुण जदों तां जिस दिन समझ लो 200-250-300 केस जिस दिन आ जाता है उस दिन कहता भी बहुत हो गया चेंज करो सब, जिस दिन 100 थले आ गया जे कंट्रोल आ गया बिल्कुल, जो सारे ये सब ठीक होकर बाहर आ गए तो कहेंगे कोई ऐसी गल नहीं सारे यार खोल दो कंट्रोल। सो मतलब मैं जी वही गल कर रहा हूं भी करोना है ये तो सानू सब नू पता है, पर इहदा ना मतलब जिस तू जो आप कहने ना भी खौफ पैदा ना करो, तुसी खौफ करके ही बंदे मर जाएंगे, खौफ की लोड़ नहीं है, तुसी इनू कहो भी बीमारी है आ बीमारी तो बचाओ दे साधन इनू जरूर अडॉप्ट कर लो, बस जेड़ा खौफ है खौफ पैदा करने की बजाय सरकार लोगों को सुचेत करने वाल वधे, लोगों को जागरूक करने वाल वधे, ना कि लोगों की आवाज़ बंद करने की कोशिश होवे। सो जिहड़े किसान प्रदर्शन करने लई बाहर आने वाले ने, जिहड़े धरने लगने ने पेट्रोल डीजल 3 आर्डिनेंस नूं लैके, उहनूं लैके देश भर च स्थिति की बनती जा रही है, किसान उस नूं लैके किन्ना कु खतरा महसूस कर रहे हैं, खासकर जिथे भारतीय जनता पार्टी की सरकार है उन्होंने सूबों के किसान किमें रिएक्ट करने लिए कि इस मसले पर पूरे देश के कोई लहर बन सकती है, तो पंजाब के किसानों लिए आने वाले दिनों में नवीं दिक्कत किमें खड़िया हो रही हैं वो जानने की कोशिश करा, पर समय छोटी जी ब्रेक है, ब्रेक लिए रुकेंगे तो हमने परतते हैं, तुम देखते रहो विजन पंजाब TV। ਵਿਜ਼ਨ ਪੰਜਾਬ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਚਰਚਾ ਦਾ ਮੁੱਦਾ 'ਚ ਇੱਕ ਵਾਰ ਫਿਰ ਸਵਾਗਤ ਹੈ ਜੀ। ਇੰਦਰਪ੍ਰੀਤ ਭਾਅ ਜੀ, ਆਪਾਂ ਗੱਲ ਕਰ ਰਹੇ ਸੀ ਕਿ ਸਰਕਾਰ ਕਰੋਨਾ ਨੂੰ ਲੈ ਕੇ ਸਪਸ਼ਟ ਨਹੀਂ, ਪਰ ਜਿਹੜਾ ਦੇਸ਼ ਕਿਸਾਨ ਪ੍ਰਧਾਨ ਦੇਸ਼ ਹੈ, ਖੇਤੀ ਪ੍ਰਧਾਨ ਦੇਸ਼ ਹੈ, ਉਸ ਨੂੰ ਲੈ ਕੇ ਵੀ ਸਰਕਾਰ ਅਜੇ ਤੱਕ ਕੋਈ ਸਪਸ਼ਟ ਨਹੀਂ, ਕਿਸਾਨ ਹਤੈਸ਼ੀ ਕੋਈ ਫੈਸਲੇ ਨਹੀਂ ਉਸ ਢੰਗ ਨਾਲ ਹੁੰਦੇ, ਕਿਸਾਨਾਂ ਦੀ ਜਿੰਸ ਸੰਭਾਲਣ ਲਈ ਉਹਨਾਂ ਨੂੰ ਦਵਾਈਆਂ ਬੀਜ ਸਹੀ ਦੇਣ ਲਈ ਉਹਦੇ ਪਰ ਵੀ ਇੱਥੇ ਰਾਜਨੀਤੀ ਚੱਲੀ ਜਾਂਦੀ ਹੈ, ਪਰ ਇਸ ਦੇ ਦੌਰਾਨ ਸਭ ਤੋਂ ਵੱਧ ਡੀਜ਼ਲ ਵਾਲੀ ਸਮੱਸਿਆ ਜਿਹੜੀ ਉਹਦੇ ਨਾਲ ਕਿਸਾਨ ਤੋਂ ਲੈ ਕੇ ਹਰ ਆਮ ਪਰਿਵਾਰ ਤੱਕ ਜੁੜਦਾ ਹੈ, ਅਤੇ ਕੀ ਤੁਹਾਨੂੰ ਲੱਗਦਾ ਕਿ ਕੋਈ ਵੀ ਸੂਬਾ ਜਾਂ ਕੋਈ ਵੀ ਦੇਸ਼ ਦੀ ਜਿਹੜੀ ਸਰਕਾਰ ਰਹੀ ਹੈ ਹੁਣ ਤੱਕ ਉਹਨਾਂ ਨੇ ਕਿਸਾਨ ਨੂੰ ਧਿਆਨ 'ਚ ਰੱਖ ਕੇ ਕੇਂਦਰ 'ਚ ਰੱਖ ਕੇ ਕੋਈ ਫੈਸਲਾ ਨਹੀਂ ਕਦੇ ਕੀਤਾ? ਨਹੀਂ, ਇਹ ਤਾਂ ਬਹੁਤ ਲੰਬੇ ਸਮੇਂ ਤੋਂ ਹੀ ਤੁਸੀਂ ਕਹੋ ਕਿ ਮਤਲਬ ਮੈਨੂੰ ਤਾਂ ਲੱਗਦਾ ਨਹੀਂ ਕਿ ਮੈਨੂੰ 22 ਸਾਲ ਹੋ ਗਏ ਪੱਤਰਕਾਰੀ ਕਰਦੇ ਨੂੰ ਵੀ ਮੈਂ ਕਦੀ ਦੇਖਿਆ ਹੋਵੇ ਵੀ ਆਹਾ ਫੈਸਲੇ ਕਿਸਾਨਾਂ ਦੇ ਹੱਥ 'ਚ ਲੈ ਕੇ ਲਏ ਜਾਂ ਕਿਸਾਨਾਂ ਦੀ ਆਮਦਨੀ ਵਧਾਉਣ ਲਈ ਲਿੱਤੇ ਗਏ ਨੇ, ਕਿਸਾਨਾਂ ਦੀ ਜਿਹੜੀਆਂ ਫਸਲਾਂ ਨੇ ਉਹਨੂੰ ਸੰਭਾਲਣ ਲਈ ਲਿੱਤੇ ਗਏ ਨੇ, ਕੁਛ ਨਹੀਂ ਇੱਦਾਂ ਦੇ ਕੋਈ ਫੈਸਲੇ ਨਹੀਂ ਹੈਗੇ। ਜ਼ਰੂਰ ਇੰਨਾ ਕੁ ਰਹਿੰਦਾ ਹੈ ਕਿ ਜਦੋਂ ਸੰਕਟ ਆ ਜਾਂਦਾ, ਮੰਨ ਲਓ ਉਸ ਕਿਸਮ ਦਾ, ਅਗਰ ਮੰਨ ਲਓ ਸਾਨੂੰ ਖਾਦਿਆਂ ਦਾ ਸੰਕਟ ਆ ਗਿਆ ਕਿਸੇ ਕਾਰਨ ਕਰਕੇ ਸਾਡੀ ਫਸਲ ਮਤਲਬ ਖਰਾਬ ਹੋ ਗਈ ਹੈ, ਤਾਂ ਉਸ ਸਾਲ 'ਚ ਜ਼ਰੂਰ ਇਹ ਕਰਨਗੇ ਵੀ ਆਹ ਵੀ ਚੀਜ਼ਾਂ ਕਰੋ, ਆਹ ਵੀ ਕਿਸਾਨਾਂ ਨੂੰ ਤਾਂ ਮਤਲਬ ਆਹ ਵੀ ਦੇ ਦਿਓ, ਉਹ ਵੀ ਦੇ ਦਿਓ, ਸਭ ਕੁਝ ਦਿਓ, ਮਿਲਦਾ ਤਾਂ ਵੀ ਨਹੀਂ ਪੂਰਾ। ਅਤੇ ਮਤਲਬ ਮੈਨੂੰ ਯਾਦ ਹੈ ਕਿ 2008 ਦੇ ਵਿੱਚ ਅਚਾਨਕ ਗਰਮੀ ਬਹੁਤ ਵੱਧ ਗਈ ਫਰਵਰੀ ਦੇ ਮਹੀਨੇ 'ਚ, ਤਾਂ ਇਹ ਕਿਹਾ ਗਿਆ ਵੀ ਪੰਜਾਬ 'ਚ 30% ਜਿਹੜੀ ਹੈ ਉਹ ਕਣਕ ਪੰਜਾਬ ਅਤੇ ਹਰਿਆਣਾ 'ਚ ਉਹਦੀ ਕਮੀ ਆ ਜਾਏਗੀ। ਉਸ ਤੁਸੀਂ ਉਹ ਸਾਲ ਅਗਰ ਤੁਹਾਨੂੰ ਯਾਦ ਹੋਵੇ, ਸ਼ਰਦ ਪਵਾਰ ਜੀ ਇੱਥੇ ਹਫ਼ਤਾ ਬੈਠ ਗਏ, ਉਹਨਾਂ ਨੇ ਕਿਹਾ ਵੀ ਕੋਈ
ਪ੍ਰਾਈਵੇਟ ਪਲੇਅਰ ਮੰਡੀ ਦੇ ਵਿੱਚ ਐਂਟਰ ਨਹੀਂ ਆਏਗਾ ਨਹੀਂ ਆਏਗਾ ਬਿਲਕੁਲ ਮਤਲਬ ਕਿੰਨੀਆਂ ਤਰ੍ਹਾਂ ਦੀਆਂ ਰੈਸਟ੍ਰਿਕਸ਼ਨਾਂ ਲਗਾਤੀਆਂ ਕਿਉਂ ਕਿਉਂਕਿ ਸਾਰੀ ਖਾਦਿਆਨ ਖੁਦ ਖਰੀਦਣੀ ਸੀ ਹਾਂ ਸਰਕਾਰ ਨੇ ਖੁਦ ਸਾਰਾ ਅਨਾਜ ਖਰੀਦਣਾ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਨਹੀਂ ਖਰੀਦ ਪਾਏ ਤਾਂ ਪੂਰੇ ਕੰਟਰੀ ਦੇ ਵਿੱਚ ਹਾਹਾਕਾਰ ਮੱਚ ਜਾਏਗੀ ਇਹਦਾ ਮਤਲਬ ਕਿੰਨੀ ਇੰਪੋਰਟੈਂਸ ਹੈ ਸਾਡੀ ਸਾਡੇ ਲਈ ਇਹ ਅਨਾਜ ਕਿੰਨਾ ਜ਼ਰੂਰੀ ਅੱਜ ਜਦੋਂ ਸਾਰੇ ਅਸੀਂ ਅਨਾਜ ਲਈ ਆਤਮ ਨਿਰਭਰ ਹੋ ਗਏ ਹਾਂ ਸਾਡੇ ਕੋਲ ਇਹ ਫੂਡਸ ਮਤਲਬ ਸਟਾਕਸ ਮਤਲਬ ਡਬਲ ਤੋਂ ਜ਼ਿਆਦਾ ਹੋਏ ਪਏ ਆ ਤਾਂ ਅਸੀਂ ਕਹਿ ਰਹੇ ਹਾਂ ਵੀ ਹੁਣ ਸਾਨੂੰ ਕਿਸਾਨਾਂ ਦੀ ਲੋੜ ਹੀ ਨਹੀਂ ਐਕਚੁਅਲੀ ਉਹ ਚੀਜ਼ ਨਹੀਂ ਹੈ ਅਸੀਂ ਹਰ ਆਖਰੀ ਬੰਦੇ ਤੱਕ ਫਸਲਾਂ ਪਹੁੰਚਾ ਨਹੀਂ ਪਾ ਰਹੇ ਖਾਦਿਆਨ ਨੂੰ ਦੇ ਨਹੀਂ ਪਾ ਰਹੇ ਇਸ ਕਰਕੇ ਇਹ ਹਾਲਤ ਹਰ ਭੁੱਖੇ ਦਾ ਸੀ ਢਿੱਡੇ ਨਹੀਂ ਭਰ ਪਾ ਢਿੱਡੇ ਨਹੀਂ ਭਰ ਪਾ ਰਹੇ ਅੱਜ 20-40 ਕਰੋੜ ਬੰਦਾ ਜਿਹੜੇ ਸਰਕਾਰੀ ਆਪਣੇ ਅੰਕੜੇ ਨੇ ਉਹ ਕਹਿ ਰਹੇ ਨੇ ਵੀ ਇੱਕ ਟਾਈਮ ਖਾਣਾ ਖਾ ਰਿਹਾ ਇਹਦਾ ਮਤਲਬ ਜੇ ਤੁਸੀਂ ਉਹਨੂੰ ਸਿਰਫ 2 ਟਾਈਮ ਕਰ ਦਿਓ ਹਾਂ ਇੱਕ ਟਾਈਮ ਹੋਰ ਵਧਾ ਦਿਓ ਹੋਰ ਵਧਾ ਦਿਓ ਤਾਂ ਤੁਹਾਡਾ ਤਾਂ ਸਟਾਕ ਹੀ ਖਤਮ ਹੋ ਜਾਣਾ ਬਿਲਕੁਲ ਜਿਹੜਾ ਅੰਦਰ ਪਿਆ ਹੈ ਤੇ ਖਤਮ ਹੋ ਜਾਣਾ ਸੋ ਸਾਨੂੰ ਲੋੜ ਇਸ ਗੱਲ ਦੀ ਸੀ ਵੀ ਅਸੀਂ ਕੀ ਇਹ ਨੈਟਵਰਕ ਉੱਥੇ ਤੱਕ ਪਹੁੰਚਾ ਪਾਉਂਦੇ ਲੋਕਾਂ ਨੂੰ ਉੱਥੇ ਤੱਕ ਦੇ ਪਾਉਂਦੇ ਤਾਂ ਕਿਸਾਨਾਂ ਦੀ ਜਿਹੜੀ ਫਸਲ ਹੈਗੀ ਹੈ ਉਹਦੀ ਇੱਕ ਕੀਮਤ ਬਣ ਜਾਂਦੀ ਵੀ ਹਾਂ ਇਹ ਸਾਨੂੰ ਚਾਹੀਦੀ ਹੈ ਤੇ ਸਾਨੂੰ ਚਾਹੀਦੀ ਹੈ ਤਾਂ ਗਵਰਨਮੈਂਟ ਹੀ ਚਾਹੇ ਪੇ ਕਰਦੀ ਉਹਦੇ ਲਈ ਵੀ ਇੱਥੋਂ 25 ਰੁਪਏ ਖਰੀਦੇ ਉਹਨਾਂ ਨੂੰ ਚਾਹੇ 4 ਰੁਪਏ 5 ਰੁਪਏ ਜੋ ਵੀ ਰੇਟ ਦਿਓ ਬਿਲਕੁਲ ਦਿਓ ਲੇਕਿਨ ਦਿਓ ਅਸੀਂ ਕਹਿ ਰਹੇ ਵੀ ਉਹਨਾਂ ਨੂੰ ਅਸੀਂ ਦੇਣਾ ਨਹੀਂ ਇਸ ਕਰਕੇ ਸਾਡੇ ਕੋਲ ਵੱਧ ਗਏ ਵੱਧ ਗਿਆ ਤਾਂ ਅਸੀਂ ਉਹ ਉਸ ਤੋਂ ਪਿੱਛਾ ਛੁਡਾ ਰਹੇ ਹੁਣ ਵੀ ਨਹੀਂ ਇਹਨੂੰ ਮਾਰਕੀਟ ਦੇ ਉੱਤੇ ਛੋੜ ਦਿਓ ਮਾਰਕੀਟ ਦੇ ਉੱਤੇ ਬਹੁਤ ਸਾਰੀਆਂ ਫਸਲਾਂ ਅਸੀਂ ਛੋੜ ਕੇ ਦੇਖ ਰੱਖੀਆਂ ਕਿੰਨਿਆਂ ਦੇ ਉੱਤੇ ਤੁਸੀਂ ਐਲਾਨ ਦਿਓ ਠੀਕ ਹੈ MSP 29 ਫਸਲਾਂ ਦੇ ਉੱਤੇ ਥੋੜਾ ਮਿਲਦੀ ਹੈ ਮਿਲਦੀ ਤਾਂ ਦੋਨੋਂ ਦੋ ਤੇ ਹੀ ਹੈ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਇੱਕ ਸਿਸਟਮ 2 ਜਾਂ 3 ਫਸਲਾਂ ਲਈ ਬਣਿਆ ਹੋਇਆ ਹੈ ਐਟਲੀਸਟ ਉਹ ਇੱਕ ਮਾਡਲ ਹੈ ਸਾਡੇ ਸਾਹਮਣੇ ਕਿ ਜੀ ਇਸ ਤੋਂ ਬਿਨਾਂ ਨਹੀਂ ਹੋ ਸਕਦਾ ਮੈਂ ਤੁਹਾਨੂੰ ਇੱਕ ਵੱਡੀ ਉਦਾਹਰਣ ਦਿੰਦਾ ਕਰਨਾਟਕ ਸਰਕਾਰ ਨੇ ਪਿੱਛੇ ਜੇ ਇੱਕ ਫੈਸਲਾ ਕੀਤਾ ਉਹਨਾਂ ਦੇ ਜਿਹੜੇ ਚੇਅਰਮੈਨ ਹੈ ਉਹ ਇੱਥੇ ਆਏ ਹੋਏ ਸੀ ਸਾਡੇ ਕੋਲ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮਤਲਬ 8 ਤੋਂ 10 ਫਸਲਾਂ ਤੁਸੀਂ MSP 'ਤੇ ਕਿਵੇਂ ਖਰੀਦ ਰਹੇ ਹੋ ਕਿਵੇਂ ਖਰੀਦ ਸਟੇਟ ਕਿਵੇਂ ਖਰੀਦ ਰਹੀ ਹੈ ਉਹ ਕਹਿੰਦੇ ਵੀ ਅਸੀਂ ਨਹੀਂ ਖਰੀਦ ਰਹੇ ਹੈਗੇ ਅਸੀਂ ਸਿਰਫ ਪ੍ਰਾਈਵੇਟ ਮੰਡੀਆਂ ਦੇ ਵਿੱਚ ਇੱਕ ਐਂਟਰ ਕਰ ਗਏ ਹਾਂ ਅੱਛਾ ਅਸੀਂ ਕੀ ਕੀਤਾ ਹੈ ਕਿ ਇੱਕ ਜਿਹੜੀ ਵੈਬਸਾਈਟ ਹੈ ਸਾਡੀ ਉਸ 'ਤੇ ਅਸੀਂ ਰੇਟਸ ਤੈਅ ਕਰ ਦਿੰਦੇ ਹਾਂ ਵੀ ਅੱਜ ਟਮਾਟਰ ਦਾ ਰੇਟ 5 ਰੁਪਏ ਹੋਏਗਾ ਠੀਕ ਹੈ ਜੇ ਪ੍ਰਾਈਵੇਟ ਪਲੇਅਰ ਤੁਹਾਡੇ ਤੋਂ 5 ਰੁਪਏ 'ਚ ਖਰੀਦ ਰਿਹਾ ਤਾਂ ਗੁੱਡ ਐਂਡ ਵੈਲ ਉਹਨੂੰ ਵੇਚ ਦਿਓ ਨਹੀਂ ਤਾਂ ਸਾਨੂੰ ਆ ਕੇ ਨਹੀਂ ਤਾਂ ਸਾਨੂੰ ਦੇ ਦਿਓ ਮੰਡੀ 'ਚ ਵੀ ਅਸੀਂ ਵੀ ਬੈਠੇ ਹਾਂ ਠੀਕ ਹੈ ਹੁਣ ਉਹ ਕਹਿੰਦੇ ਵੀ ਜਦੋਂ ਅਸੀਂ ਮੰਡੀ 'ਚ ਐਂਟਰ ਕਰ ਜਾਂਦੇ ਹਾਂ ਤਾਂ ਪ੍ਰਾਈਵੇਟ ਪਲੇਅਰ ਵੀ ਉਹਨੂੰ ਉਸ ਰੇਟ ਤੱਕ ਤਾਂ ਆਉਣਾ ਹੀ ਪੈਣਾ ਨਾ ਜੇ ਮੰਨ ਲਓ ਕਹਿੰਦਾ ਵੀ ਉਹ ਥੋੜ੍ਹੇ ਬਹੁਤ ਨਹੀਂ ਦੇ ਸਕਦੇ ਤਾਂ ਉਹ ਸਾਨੂੰ ਦੇ ਦਿੰਦੇ ਆ ਹਾਂ ਤਾਂ ਅਸੀਂ ਸਾਰੀਆਂ ਜੇਲ੍ਹਾਂ ਸਾਰੇ ਆਂਗਨਵਾੜੀ ਸੈਂਟਰ ਸਾਰੇ ਮਿਡ ਡੇ ਮੀਲ ਸਕੂਲ ਸਭ ਜਿੰਨੇ ਵੀ ਸਾਡੀਆਂ ਗਵਰਨਮੈਂਟ ਦੀਆਂ ਕੰਟੀਨਾਂ ਨੇ ਉੱਥੇ ਹੋ ਜਾਂਦਾ ਅਸੀਂ ਸਾਰਿਆਂ ਨੂੰ ਉਹਦੇ ਨਾਲ ਜੋੜਤਾ ਵੀ ਜਦੋਂ ਤੁਸੀਂ ਚੀਜ਼ ਖਰੀਦਣੀ ਹੈ ਪਹਿਲਾਂ ਸਾਡੇ ਕੋਲੋਂ ਪਤਾ ਕਰਨਾ ਦੇਖੋ ਇਹਦੇ ਨਾਲ ਹੀ ਕਿੱਡਾ ਉਹ ਹੋ ਗਿਆ ਵੀ ਸਰਕਾਰ ਨੇ ਜੋ ਖਰੀਦੀ ਤਾਂ ਉਹਨਾਂ ਨੇ ਲੈ ਲਈ ਅਦਰਵਾਈਜ਼ ਉਹ ਪ੍ਰਾਈਵੇਟ ਪਲੇਅਰਾਂ ਕੋਲ ਚਲੀ ਗਈ ਤਾਂ ਕਿਸਾਨਾਂ ਨੂੰ ਉਹਦੀ ਕੀਮਤ ਮਿਲ ਗਈ ਮੈਨੂੰ ਨਹੀਂ ਸਮਝ ਆਉਂਦਾ ਵੀ ਇਹ ਫਾਰਮੂਲਾ ਕਿਉਂ ਨਹੀਂ ਬਣਾਉਂਦੇ ਵੀ ਕਿੱਡੀ ਕੁ ਵੱਡੀ ਰਾਕਟ ਸਾਇੰਸ ਹੈ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦਾ ਸੇਮ ਫਾਰਮੂਲਾ ਅਸੀਂ ਪੰਜਾਬ ਸਰਕਾਰ 'ਚ ਵੀ ਇਹ ਰੱਖਿਆ ਉਦੋਂ ਅਸੀਂ ਖਬਰਾਂ ਛਾਪੀਆਂ ਅਤੇ ਪੰਜਾਬ ਸਰਕਾਰ ਨੇ ਵੀ ਇਸ 'ਤੇ ਇੱਕ ਐਕਟ ਪਾਸ ਕਰਦਾ ਉਸ ਐਕਟ ਪਾਸ ਹੋਏ ਨੂੰ ਵੀ ਅੱਜ 2.5 ਸਾਲ ਹੋ ਗਏ ਆ ਉੱਪਰ ਨਾ ਕੋਈ ਉਹਦੇ ਰੂਲਸ ਬਣੇ ਆ ਓਏ ਨਾ ਇਹ ਤੈਅ ਹੋਇਆ ਵੀ ਉਹਦੇ ਲਈ ਜਿਹੜਾ ਉਹ ਇੱਥੋਂ ਪਤਾ ਲੱਗਦਾ ਕਿ ਕਿਸਾਨ ਹਿਤੈਸ਼ੀ ਤੁਸੀਂ ਦੇਖੋ ਵੀ ਅਸੀਂ ਕਹੀ ਜਾਂਦੇ ਹਾਂ ਵੀ ਨਹੀਂ ਅਸੀਂ ਕਿਸਾਨਾਂ ਦਾ ਹਿਤੈਸ਼ੀ ਹਾਂ ਅਸੀਂ ਕਿਸਾਨਾਂ ਦਾ ਉਹ ਮਾਫ਼ ਕਰਤਾ ਕਰਜ਼ਾ ਮੈਨੂੰ ਲੱਗਦਾ ਵੀ ਜੇ ਕਰਜ਼ਾ ਮਾਫ਼ ਲਈ 5000 ਕਰੋੜ ਦਾ ਕਰਜ਼ਾ ਮਾਫ਼ ਹੋਇਆ ਜੀ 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 ਜੇ ਕਰਜ਼ਾ ਮਾਫ਼ ਕਰਨ ਦੀ ਬਜਾਏ ਤੁਸੀਂ ਇਹੋ ਜਿਹਾ ਇੱਕ ਸਿਸਟਮ ਬਣਾ ਲੈਂਦੇ ਸਿਰਫ ਤੁਸੀਂ ਕਹਿ ਦਿੰਦੇ ਵੀ ਅਸੀਂ 2-2.5 ਜਿਹੜੇ ਏਕੜ ਵਾਲੇ ਕਿਸਾਨ ਆ ਸਿਰਫ ਉਹਨਾਂ ਦਾ ਕਰਜ਼ਾ ਮਾਫ਼ ਕਰਦਾ ਬਾਕੀ ਅਸੀਂ ਕਿਸੇ ਦਾ ਨਹੀਂ ਕਰਾਂਗੇ ਲੇਕਿਨ ਆਹ 5000 ਕਰੋੜ ਰੁਪਇਆ ਅਸੀਂ ਇੱਕ ਫੰਡ ਰੱਖ ਲਿਆ ਅਸੀਂ ਇਸੇ ਤਰ੍ਹਾਂ ਹੀ ਮਾਰਕੀਟ ਦੇ ਵਿੱਚ ਐਂਟਰੀ ਕਰਿਆ ਕਰਾਂਗੇ ਸਾਰੀਆਂ ਫਸਲਾਂ ਲਈ ਦਾਲਾਂ ਲਈ ਵੀ ਕਰਾਂਗੇ ਟਮਾਟਰਾਂ ਲਈ ਵੀ ਕਰਾਂਗੇ ਪਿਆਜ਼ ਲਈ ਵੀ ਕਰਾਂਗੇ ਆਲੂਆਂ ਲਈ ਵੀ ਕਰਾਂਗੇ ਸਭ ਲਈ ਕਰਾਂਗੇ ਔਰ ਜੇ ਕਿਸੇ ਨੂੰ ਉਸ ਰੇਟ ਤੋਂ ਘੱਟ ਮਿਲ ਰਿਹਾ ਜੋ ਰੇਟ ਅਸੀਂ ਤੈਅ ਕੀਤਾ ਘੱਟ ਰੇਟ ਜਿੰਨਾ ਰਹਿ ਗਿਆ 1 ਰੁਪਇਆ ਘੱਟ ਮਿਲ ਰਿਹਾ 2 ਰੁਪਏ ਘੱਟ ਉਹ ਫੰਡ ਜਿਹੜਾ ਗੈਪ ਫੰਡਿੰਗ ਹੈ ਉਹ ਅਸੀਂ ਦੇਵਾਂਗੇ ਬਿਲਕੁਲ ਤਾਂ ਮੈਨੂੰ ਲੱਗਦਾ ਵੀ ਇਹ ਸਾਰੀਆਂ ਫਸਲਾਂ ਸਾਡੇ ਕੋਲ ਉੱਠ ਜਾਣੀਆਂ ਸੀਗੀਆਂ ਸਾਡਾ ਪੈਡੀ ਵਾਲਾ ਉਹ ਥੱਲੇ ਚਲਾ ਜਾਣਾ ਸੀ ਕਿੰਨਾ ਸਾਨੂੰ ਬੇਅੰਤ ਪੈਸਾ ਬਚਣਾ ਸੀ ਮੈਨੂੰ ਆਪਣਾ ਇਹ ਲੱਗਦਾ ਕਿ ਅਸੀਂ ਬਹੁਤ ਪੈਸਾ ਬਚਾ ਸਕਦੇ ਪਰ ਨਾ ਅਸੀਂ ਇੱਧਰਲੇ ਪਾਸੇ ਤੁਰੇ ਨਾ ਕਿਸਾਨਾਂ ਨੂੰ ਅਸੀਂ ਪ੍ਰੇਰਿਤ ਕੀਤਾ ਇਸ ਪਾਸੇ ਤੁਰਨ ਵਾਸਤੇ ਕੁਝ ਵੀ ਨਹੀਂ ਕੀਤਾ ਉਹ ਅਸੀਂ ਇੱਕ ਬਸ ਐਕਟ ਜਾਂ ਪਾਸ ਕਰ ਲਿਆ ਉਹ ਐਕਟ ਜਾਂ ਪਾਸ ਕਰਕੇ ਭੁੱਲ ਗਏ ਹਾਂ ਉੱਥੇ ਹੀ ਪਿਆ ਉਹ ਉਹਦੇ ਫਾਈਲਾਂ ਦੇ ਧੂਲ ਜੰਮੀ ਜਾਂਦੀ ਹੈ ਕਿਸੇ ਨੇ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਮੈਂ 3-4 ਵਾਰ ਮਤਲਬ ਇਹਨਾਂ ਨੂੰ ਪੁੱਛ ਚੁੱਕਿਆ ਵੀ ਉਸ ਫੰਡ ਦਾ ਕੀ ਬਣਿਆ
ਉਹ ਫੰਡ ਨਹੀਂ ਤੈਅ ਹੋ ਰਿਹਾ ਤੁਹਾਨੂੰ ਪਤਾ ਇਹਦੇ ਵਿੱਚ ਇੰਟਰਸਟਿੰਗ ਚੀਜ਼ ਕੀ ਹੈ ਐਕਟ ਦੇ ਵਿੱਚ ਸੀਗਾ ਵੀ ਜਿਹੜਾ ਫੰਡ ਕ੍ਰੀਏਟ ਕਰਨਾ ਹੈ ਮੰਨ ਲਓ 1000 ਕਰੋੜ ਰੁਪਏ ਸੀ ਫੰਡ ਕ੍ਰੀਏਟ ਕਰਨਾ ਹੈ 2000 ਕਰੋੜ ਫੰਡ ਕ੍ਰੀਏਟ ਕਰਨਾ ਉਹ ਆਏਗਾ ਕਿੱਥੋਂ ਉਹਨਾਂ ਨੇ ਕਿਹਾ ਵੀ 25 ਪੈਸੇ ਕਿਸਾਨ ਦੇਗਾ ਮਤਲਬ ਜਿਹੜੀ ਉਹ ਫਸਲ ਵੇਚਦੇ ਆ ਮਤਲਬ 100 ਰੁਪਏ ਦੀ ਉਹਨਾਂ ਦੀ ਬੋਰੀ ਵਿਕੀ ਤਾਂ ਉਹ 'ਚ 25 ਪੈਸੇ ਉਹ ਸਾਨੂੰ ਦੇ ਦੇਣ ਠੀਕ ਹੈ ਅਸੀਂ ਇੱਕੋ ਪੈਸੇ ਜਿਹੜਾ 2.5% ਕਿਸਾਨ ਇਹਨਾਂ ਨੂੰ ਮਿਲਦਾ ਹੈ ਆਪਣੇ ਆੜ੍ਹਤੀਆਂ ਨੂੰ ਉਹ 'ਚੋਂ 50 ਪੈਸੇ ਉਹ ਸਾਨੂੰ ਦੇ ਦੇਣ ਮਤਲਬ 2.5 ਦੀ ਬਜਾਏ 2 ਰੁਪਏ ਖੁਦ ਰੱਖ ਲੈਣ 50 ਪੈਸੇ ਸਾਨੂੰ ਦੇ ਦੇਣ ਠੀਕ ਹੈ ਇਸੇ ਤਰ੍ਹਾਂ ਹੀ ਮਾਰਕੀਟ ਫੀਸ ਜੋ ਲੱਗਦੀ ਹੈ ਉਹ 'ਚੋਂ ਵੀ 50% ਸਾਨੂੰ ਇਸ ਢੰਗ ਨਾਲ ਉਹ ਫੰਡ ਆ ਜਾਣਾ ਸੀ ਉਹ ਇੱਕ ਫੰਡ ਕ੍ਰੀਏਟ ਹੋ ਜਾਂਦਾ 1000 ਕਰੋੜ ਰੁਪਏ ਦਾ 1500 ਕਰੋੜ ਰੁਪਏ ਦਾ ਜਿੰਨਾ ਵੀ ਜਿੰਨਾ ਕੁ ਘਟਦਾ ਉਹਨਾਂ ਕੋ ਵਧੀ ਜਾਂਦਾ ਸੋ ਉਹਦੇ ਨਾਲ ਨਾਲ ਇੱਕ ਇੱਕ ਸਾਡੇ ਕੋਲ ਇੱਕ ਸਟਰਕਚਰ ਖੜਾ ਹੋ ਜਾਂਦਾ ਸੀ ਉਹ ਜੇ ਸਟਰਕਚਰ ਖੜਾ ਹੋ ਜਾਂਦਾ ਸਾਡੇ ਕੋਲ ਸਾਨੂੰ ਮਤਲਬ ਉਹ ਚ ਕਿਸਾਨਾਂ ਨੂੰ ਵੀ ਪੇ ਕਰਨਾ ਸੌਖਾ ਸੀ ਬਿਲਕੁਲ ਕਿਸਾਨ ਨੂੰ ਅਗਰ ਉਹਦੇ ਮਤਲਬ ਮੰਨ ਲਓ ਜਿੰਸ ਦਾ ਪੂਰਾ ਭਾਅ ਮਿਲ ਜਾਵੇ ਉਹ ਕਿਉਂ ਨਹੀਂ ਕਰਜ਼ਾ ਅਦਾ ਕਰੂਗਾ ਹਾਂ ਆਪਣੇ ਆਪ ਭਰੇਗਾ ਕਿਸਬ ਨਹੀਂ ਹਾਂ ਬਿਲਕੁਲ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਸਖਾਲਾ ਤਾਂ ਕਰੋ ਉਹਨੂੰ ਸੌਖਾ ਤੁਸੀਂ ਕਰਦੇ ਇਸ ਢੰਗ ਨਾਲ ਨਾ ਕਿ ਉਹਨੂੰ ਉਹੀ ਬਣਾਤਾ ਜੀ ਅਸੀਂ ਤੇਰਾ ਕਰਜ਼ਾ ਮਾਫ ਕਰਤਾ ਵੀ ਅਸੀਂ ਤਾਂ ਰਾਜੇ ਹਾਂ ਅਸੀਂ ਰਾਜੇ ਹਾਂ ਅਸੀਂ ਮਾਫ ਕਰਨਾ ਜਾਣਦੇ ਅਸੀਂ ਤੁਹਾਡਾ ਮਾਫ ਕਰਤਾ ਮਾਫ ਕਰ ਮਤਲਬ ਇਸ ਕਿਸਮ ਦੀ ਜਿਹੜੀ ਇਹ ਸਾਡੀ ਸੋਚ ਬਣ ਰਹੀ ਹੈ ਨਾ ਇਹੀ ਸਾਨੂੰ ਡਿਵੈਲਪ ਹੋਣ ਨਹੀਂ ਦੇ ਰਹੀ ਸਾਨੂੰ ਨਵੇਂ ਜਿਹੜੇ ਐਵਨਿਊਜ਼ ਨੇ ਉਹ ਨਿਕਲਣ ਨਹੀਂ ਦੇ ਰਹੀ ਅਸੀਂ ਉਹ ਉੱਥੇ ਫਸੇ ਪਏ ਇਸ ਮਸਲੇ 'ਚ ਇੰਦਰਪ੍ਰੀਤ ਜੀ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਜਾਂ ਕਿਸਾਨ ਸੰਗਠਨਾਂ ਦੀ ਖਾਸ ਕਰ ਪੂਰੇ ਦੇਸ਼ ਦੇ ਵਿੱਚ ਕਿਉਂਕਿ ਪੂਰੇ ਦੇਸ਼ ਦਾ ਕਿਸਾਨ ਹੀ ਇਸ ਦੌਰ 'ਚੋਂ ਲੰਘ ਰਿਹਾ ਅਖਾਈ ਦੇ ਵਿੱਚੋਂ ਸਾਰੇ ਦੇਸ਼ ਦਾ ਪੰਜਾਬ ਹਰਿਆਣਾ ਚਲੋ ਵੱਡੇ ਨੇ ਮਹਾਰਾਸ਼ਟਰ ਵਰਗੇ ਵੱਡੇ ਸੂਬੇ ਨੇ ਜਿਹੜੇ ਖੇਤੀ ਵੱਡੇ ਪੱਧਰ 'ਤੇ ਹੁੰਦੀ ਪਰ ਪੂਰੇ ਦੇਸ਼ ਦੇ ਵਿੱਚ ਕਿਸਾਨ ਇਸ ਤਰ੍ਹਾਂ ਮੁਸ਼ਕਲ 'ਚ ਕਿੱਥੋਂ ਲੱਗਦਾ ਕਿ ਇਸ ਕਰੋਨਾ ਨਾਲ ਲੜਦਿਆਂ ਹੋਇਆ ਕਿਸਾਨ ਜਿਹੜੀ ਹੋਰ ਦੁਵਿਧਾ ਦੇ ਵਿੱਚ ਫਸਦਾ ਜਾ ਰਿਹਾ ਹੋਰ ਮੁਸ਼ਕਲਾਂ 'ਚ ਫਸਦਾ ਜਾ ਰਿਹਾ ਇਸ ਔਖੇ ਦੇ ਵਿੱਚ ਵੀ ਡੀਜ਼ਲ ਦੇ ਭਾਅ ਮਹਿੰਗੇ ਬਿਜਲੀ ਦੇ ਬਿੱਲ ਆਉਣ ਦੀ ਤਿਆਰੀਆਂ ਕੀ ਲੱਗਦਾ ਪੂਰੇ ਦੇਸ਼ ਦੇ ਵਿੱਚ ਇੱਕ ਲਹਿਰ ਖੜੀ ਹੋ ਸਕਦੀ ਦੇਖੋ ਬਿਲਕੁਲ ਤੁਸੀਂ ਠੀਕ ਕਿਹਾ ਕਿ ਇੱਕ ਪਾਸੇ ਅਸੀਂ ਕਿਸਾਨਾਂ ਨੂੰ ਰੋਕੀ ਜਾ ਰਹੇ ਹਾਂ ਵੀ ਤੁਸੀਂ ਮਤਲਬ ਵਿਰੋਧ ਨਹੀਂ ਕਰਨਾ ਪਰ ਉਸੇ ਆੜ ਦੇ ਵਿੱਚ ਤੁਸੀਂ ਐਡੇ ਐਡੇ ਵੱਡੇ ਮਤਲਬ ਕਾਨੂੰਨ ਪਾਸ ਕਰੀ ਜਾ ਰਹੇ ਹੋ ਸੋ ਇਹ ਜਿਹੜੀਆਂ ਚੀਜ਼ਾਂ ਨੇ ਨੈਚੁਰਲੀ ਫਿਰ ਕਿਸਾਨਾਂ ਨੂੰ ਇਹ ਲੱਗਦਾ ਵੀ ਸਾਨੂੰ ਤੁਸੀਂ ਬੇਵਕੂਫ ਬਣਾ ਰਹੇ ਹੋ ਤੁਸੀਂ ਕਹੋ ਵੀ ਅਸੀਂ ਆਹ ਫੈਸਲੇ ਲੈਣੇ ਆ ਪਰ ਅਸੀਂ ਵੀ ਉਦੋਂ ਲਵਾਂਗੇ ਜਦੋਂ ਸਭ ਕੁਝ ਠੀਕ ਹੋ ਗਿਆ ਨਹੀਂ ਜੇ ਕਰੋਨਾ ਤੁਹਾਡੇ ਲਈ ਵੱਡੀ ਸਮੱਸਿਆ ਤਾਂ ਤੁਸੀਂ ਉਹਦੇ ਪਰ ਧਿਆਨ ਦਿਓ ਨਾ ਸਰਕਾਰ ਤੁਸੀਂ ਇਹ ਦੇਖੋ ਨਾ ਕਿ ਜਦੋਂ ਅਸੀਂ ਇਹ ਗੱਲ ਕਰ ਰਹੇ ਹਾਂ ਵੀ ਅਸੀਂ ਜੀ ਮੰਡੀ ਸਿਸਟਮ ਦੇ ਵਿੱਚ ਇੱਕ ਸੁਧਾਰ ਕਰਨਾ ਚਾਹੁੰਦੇ ਹਾਂ ਆਹ ਸਾਡੇ ਰਿਫੋਰਮਸ ਨੇ ਅਸੀਂ ਇਹ ਲੈ ਕੇ ਆਉਣਾ ਚਾਹੁੰਦੇ ਹਾਂ ਪਰ ਉਦੋਂ ਲੈ ਕੇ ਆਓ ਜਦੋਂ ਸਥਿਤੀਆਂ ਬਿਲਕੁਲ ਸਹੀ ਬਿਲਕੁਲ ਬਿਲਕੁਲ ਸਹੀ ਅਗਰ ਕਿਸਾਨ ਨੂੰ ਉਹ ਮਨਜ਼ੂਰ ਨਹੀਂ ਤਾਂ ਉਹ ਉਹਦੇ ਲਈ ਵਿਰੋਧ ਕਰ ਸਕੇ ਸਭ ਕੁਝ ਕਰ ਸਕੇ ਉਹਨਾਂ ਲਈ ਵੀ ਉਨੀ ਛੂਟ ਹੋਣੀ ਚਾਹੀਦੀ ਹੈ ਤੁਸੀਂ ਲੈ ਕੇ ਆ ਰਹੇ ਹੋ ਕਦੋਂ ਜਦੋਂ ਤੁਸੀਂ ਇਹਦੇ ਕਰੋਨਾ ਦੇ ਵਿੱਚ ਫਸਾਇਆ ਪਿਆ ਸਾਰਿਆਂ ਨੂੰ ਤੁਸੀਂ ਪਾਸ ਕਰੀ ਜਾ ਰਹੇ ਹੋ ਕੀ ਐਡੀ ਕਾਲੀ ਹੈ ਫਿਰ ਕੀ ਕਾਲੀ ਹੈ ਪਾਰਲੀਮੈਂਟ ਦੇ ਵਿੱਚ ਬਹਿਸ ਕਰਾਂਗੇ ਸਾਰੀਆਂ ਸੰਗਠਨਾਂ ਨੂੰ ਖੁੱਲੇ ਅਸੀਂ ਸਾਈਟਾਂ ਤੇ ਕਹਾਂਗੇ ਕਿ ਸੈਮੀਨਾਰਸ ਕਰਾਓ ਯੂਨੀਵਰਸਿਟੀਆਂ ਦੇ ਵਿੱਚ ਕਰਾਓ ਐਨਜੀਓਸ ਕਰਾਉਣ ਜਿਵੇਂ ਮਰਜ਼ੀ ਸੈਮੀਨਾਰ ਕਰਾਉਣ ਇਹ ਸਾਰਿਆਂ ਦੇ ਉੱਤੇ ਇੱਕ ਮਤਲਬ ਜਿਹੜੀ ਹੁੰਦੀ ਹੈ ਨਾ ਕਿ ਇੱਕ ਆਮ ਰਾਏ ਖੁੱਲੀ ਰਾਏ ਮਤਲਬ ਬਣਾਵਾਂਗੇ ਫਿਰ ਅਸੀਂ ਇਹਨੂੰ ਪਾਸ ਕਰਾਂਗੇ ਪਰ ਨਹੀਂ ਉਹ ਜੇ ਆਮ ਰਾਏ ਤਾਂ ਹੈ ਨਹੀਂ ਕੋਈ ਆਪਣੀ ਕੈਬਨਿਟ ਨੂੰ ਨਹੀਂ ਪੁੱਛ ਰਹੀ ਤੁਸੀਂ ਮਤਲਬ ਇਹਨੂੰ ਲਾਗੂ ਕਰ ਰਹੇ ਹੋ ਤਾਂ ਇਹਦੇ ਵਿੱਚ ਇਹ ਸਾਫ ਜ਼ਾਹਿਰ ਹੁੰਦਾ ਕਿ ਜਿਹੜਾ ਤੁਹਾਡਾ ਤੁਹਾਡੀ ਜਿਹੜੀ ਮਨਸ਼ਾ ਹੈ ਉਹ ਮਨਸ਼ਾ ਤੁਹਾਡੀ ਕਲੀਅਰ ਨਹੀਂ ਹੈ ਨਹੀਂ ਹੈ ਉਹਦੇ ਪਿੱਛੇ ਕੁਝ ਹੋਰ ਨੇ ਹੁਣ ਜਦੋਂ ਤੁਸੀਂ ਕਿ ਡੀਜ਼ਲ ਦੀਆਂ ਕੀਮਤਾਂ ਵਧਾਈ ਯਾਰ ਦੇਖੋ ਮੈਂ ਇਸ ਗੱਲ ਲਈ ਨਹੀਂ ਹੈ ਕਿ ਮੈਂ ਕਿਸੇ ਵੀ ਬੰਦੇ ਦੀ ਤਨਖਾਹ ਘਟਾਉਣ ਦੀ ਉਸ 'ਚ ਜਾਵਾਂ ਪਰ ਤੁਸੀਂ ਦੇਖੋ ਕਿ ਪ੍ਰਾਈਵੇਟ ਸੈਕਟਰ ਨੇ ਆਪਣੇ ਬੰਦਿਆਂ ਦੀ ਜੋਬਸ ਬਚਾਉਣ ਵਾਸਤੇ 10-10% ਸੈਲਰੀ ਦੇ ਉੱਤੇ ਕੱਟ ਲਗਾਏ ਪਰ ਗਵਰਨਮੈਂਟਾਂ ਇਸ ਪਾਸੇ ਨਹੀਂ ਗਈਆਂ ਨਹੀਂ ਗਈਆਂ ਪੰਜਾਬ ਗਵਰਨਮੈਂਟ ਹੀ ਖਾਸ ਤੌਰ 'ਤੇ ਨਹੀਂ ਗਈ ਹਾਈਐਸਟ ਪੇਡ ਸਾਡੇ ਨੇ ਮੈਂ ਉਹਨਾਂ ਦੀ ਸੈਲਰੀ ਕੱਟ ਲਈ ਨਹੀਂ ਕਰਾਂ ਪਰ ਮੈਂ ਕਹਿੰਦਾ ਵੀ ਜੇ ਸਾਰੇ ਬੰਦਿਆਂ ਦੀ ਸੈਲਰੀਆਂ ਕੱਟ ਹੋ ਰਹੀਆਂ ਨੇ ਸਰਕਾਰੀ ਮੁਲਾਜ਼ਮਾਂ ਦੀ ਕਿਉਂ ਨਹੀਂ ਹੋ ਰਹੀ ਔਰ ਸਰਕਾਰੀ ਮੁਲਾਜ਼ਮਾਂ ਦੀ ਇੱਕ ਲੇਅਰ ਜਿਹੜੀ ਹਾਈ ਲੇਅਰ ਉਹਦੀ ਤਾਂ ਹੋਈ ਸਕਦੀ ਹੈ ਨਹੀਂ ਮੈਂ ਇਸ ਤਰ੍ਹਾਂ ਕਿ ਜੇ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਸੈਲਰੀ ਪੇ ਕਰਨ ਵਾਸਤੇ ਹੋਰ ਲੋਕਾਂ ਦੇ ਉਹਨਾਂ ਦੀ ਤਾਂ ਪਹਿਲਾਂ ਹੀ ਸੈਲਰੀ ਕੱਟੀ ਜਾ ਰਹੀ ਤੁਸੀਂ ਉਹਨਾਂ ਦੇ ਹੋਰ ਭਾਰ ਪਾਈ ਜਾ ਰਹੇ ਹੋ ਵੀ ਡੀਜ਼ਲ ਦੇ ਵੈਟ ਵਧਾ ਤਾ ਵੀ ਸਾਡੇ ਕੋਲ ਆਮਦਨ ਦੇ ਸਾਧਨ ਨਹੀਂ ਡੀਜ਼ਲ ਦੇ ਵੈਟ ਵਧਾ ਦਿਓ ਸਾਡੇ ਕੋਈ ਆਪਣੇ ਖਰਚੇ ਕੀ ਘਟਾ ਰਹੇ ਹੋ ਸਟੈਂਪ ਡਿਊਟੀਆਂ ਵਧਾ ਦਿਓ ਇੰਤਕਾਲਾਂ ਦੀਆਂ ਫੀਸਾਂ ਵਧਾ ਦਿਓ ਸਾਰੇ ਕੁਝ ਵਧਾਈ ਜਾ ਰਹੇ ਹੋ ਤੁਸੀਂ ਮੰਤਰੀ ਸੰਤਰੀ ਆਪਣੀਆਂ ਤਨਖਾਹਾਂ ਆਪਣੇ ਮਤਲਬ ਜਿਹੜੀ ਚੀਜ਼ ਮਤਲਬ ਜੇ ਚੀਜ਼ ਸਾਰਿਆਂ ਲਈ ਹੈ ਤੋ ਐਟ ਪਾਰ ਹੋਣੀ ਚਾਹੀਦੀ ਹੈ ਜੇ ਉਹ ਪ੍ਰਾਈਵੇਟ ਸੈਕਟਰਾਂ ਦੀ ਅੱਜ ਸੈਲਰੀ 'ਚ ਕੱਟ ਲੱਗਿਆ ਸਾਡੀਆਂ ਵੀ ਸੈਲਰੀਆਂ ਕੱਟ ਹੋ ਰਹੀਆਂ ਨੇ ਦੂਜੇ ਸੈਕਟਰਾਂ ਦੀਆਂ ਵੀ ਸੈਲਰੀਆਂ ਕੱਟ ਹੋ ਰਹੀਆਂ ਨੇ ਦੁਕਾਨਦਾਰਾਂ ਦੀ ਮਤਲਬ ਜਿਹੜੀ ਮਤਲਬ ਆਮਦਨੀ ਉਹ ਥੱਲੇ ਚਲੇ ਗਈ ਹੈ ਤਾਂ ਫਿਰ
सैलरी कट इत्थे भी लगाओ ना ताकि वो जिन्ना क पैसा बचे ओहदे नाल तुसी अपने खर्चे घटा लो। हाँ, कम घटा लो, जरूरी थोड़ी है कि ਇੱਥੇ ਵਾਲੇ ਸੈਕਟਰ ਨੂੰ ਤਾਂ ਤੁਸੀਂ ਪੂਰੀ ਫੁੱਲ ਸੈਲਰੀ ਦੇਣੀ ਹੈ, ਇਸ ਕਰਕੇ ਉਹ ਖਰਚਾ ਇੰਨਾ ਤੋਂ ਉਹਨਾਂ ਦੀ ਸੈਲਰੀਆਂ ਵੀ ਘਟਾ ਦੋ ਤੇ ਉਹਨਾਂ ਦਾ ਖਰਚਾ ਵੀ ਭਰ। ਇਹ ਬਿਲਕੁਲ ਨਹੀਂ ਹੋਣਾ, ਇਹ ਦੋਹਰੀ ਨੀਤੀ ਹੈ। ਸੋ ਇਸ ਹਵਾਲੇ ਨਾਲ ਜਿਹੜੀ ਖਬਰ ਨਿਕਲ ਕੇ ਆਉਂਦੀ ਹੈ ਕਿ ਸਰਕਾਰਾਂ ਦੀ ਨੀਅਤ ਹੋਰ ਹੈ, ਨੀਤੀ ਹੋਰ ਹੈ, ਨੀਤੀ ਤੇ ਨੀਅਤ ਇੱਕ ਸੁਰ ਦੇ ਵਿੱਚ ਨਹੀਂ ਹੈ, ਲੋਕ ਪੱਖੀ ਨਹੀਂ ਹੈ। ਕਈ ਫੈਸਲੇ ਅਜਿਹੇ ਆ ਰਹੇ ਨੇ ਜਿਹੜੇ ਜਾਣ ਬੁੱਝ ਕੇ ਇਸ ਕਰੋਨਾ ਦੀ ਆੜ ਦੇ ਵਿੱਚ ਲਏ ਗਏ, ਜਦੋਂ ਕਿ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਮੂੰਹ ਵੀ ਬੰਦ ਰੱਖੋ, ਤੁਸੀਂ ਆਪਣੀਆਂ ਬਾਹਾਂ ਵੀ ਨਾ ਉਲਾਰੋ, ਤੁਸੀਂ ਨਾਰਾ ਵੀ ਨਾ ਮਾਰੋ। ਸੋ ਇਸ ਢੰਗ ਨਾਲ ਕਿਸਾਨ ਵਿਰੋਧੀ ਜਿਹੜੇ ਸਾਹਮਣੇ ਸਰੂਪ ਆਉਣ ਲੱਗੇ ਨੇ, ਚਾਹੇ ਸੂਬਿਆਂ ਦੀਆਂ ਸਰਕਾਰਾਂ ਨੇ ਚਾਹੇ ਕੇਂਦਰ ਦੀਆਂ ਸਰਕਾਰਾਂ ਨੇ, ਸੋ ਇਸੇ ਲਈ ਫਿਰ ਚਾਹੇ ਸਮਾਜਿਕ ਸੰਗਠਨ ਨੇ, ਚਾਹੇ ਕਿਸਾਨ ਸੰਗਠਨ ਨੇ, ਚਾਹੇ ਵਿਦਿਆਰਥੀ ਸੰਗਠਨ ਨੇ, ਫਿਰ ਉਹਨਾਂ 'ਚ ਰੋਹ ਵੱਧ ਰਿਹਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੋਹ ਵੱਡੇ ਪ੍ਰਦਰਸ਼ਨ ਦੇ ਰੂਪ ਸਾਹਮਣੇ ਵੀ ਆ ਸਕਦਾ। ਸਰਕਾਰਾਂ ਨਾ ਕਰੋਨਾ ਨੂੰ ਲੈ ਕੇ ਸਪਸ਼ਟ ਨੇ ਅਤੇ ਨਾ ਹੀ ਆਪਣੀ ਰਾਜਨੀਤੀ ਨੂੰ ਲੈ ਕੇ ਸਪਸ਼ਟ ਨੇ। ਸੋ ਇਸ ਲਈ ਅਜਿਹੇ ਮਸਲਿਆਂ 'ਤੇ ਚਰਚਾ ਮੰਗਦੇ ਨੇ, ਫਿਰ ਅਸੀਂ ਚਰਚਾ ਦੇ ਲਈ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਹਾਂ, ਫਿਰ ਪਰਤਾਂਗੇ ਨਵੇਂ ਮਹਿਮਾਨਾਂ ਨਾਲ, ਨਵੇਂ ਵਿਸ਼ਿਆਂ ਨਾਲ। ਤੁਸੀਂ ਵੇਖਦੇ ਰਹੋ ਵਿਜ਼ਨ ਪੰਜਾਬ ਟੀਵੀ, ਹਰ ਕਦਮ ਤੁਹਾਡੇ ਨਾਲ।